it out. You know me like the way I move it out. When it's a movie, lost boom, let me sing. Ramsey. ਵਾੜੀ ਲੈ ਕੋਕ ਲਈਏ ਲਾਇ ਮਾਕ ਵਾੜੀ ਉਹ ਚਿੱਬੇ ਮੂੰਹ ਵਾਲਿਆ ਪੂਰਾ ਜੀ ਉਹ ਬਲਿਆ ਲੋਕਾ ਸਾਨੂੰ ਭੁੱਖ ਲੱਗੀ ਹੋਈ ਏ ਅਸੀਂ ਮੁਸਾਫਰ ਆ ਸਾਨੂੰ ਰੋਟੀ ਖਵਾ ਦੇ ਉਹ ਮੈਨੂੰ ਇੱਕ ਗੱਲ ਬੰਦਿਆਂ ਦੀ ਸਮਝ ਨਹੀਂ ਆਂਦੀ ਮੇਰੇ ਕਾ ਬ੍ਰੰਨਾਂ ਨੂੰ ਕਰਾ ਲੈਂਦੇ ਤੇ ਪੈਂਦੇ ਨੂੰ ਟੁਰ ਪਉਂਦੇ ਜੇ ਤੈਨੂੰ ਘਣਾ ਸ਼ੌਂਕ ਚੜਿਆ ਖੜਤਾ ਤੂੰ ਵੀ ਰਨ ਲੈ ਲੈ ਨਾਲ ਤੇ ਟੁਰ ਪਉ ਉਹ ਮੈਨੂੰ ਤਾਂ ਮੀਆਂ ਲੋੜ ਕੋਈ ਨਹੀਂ ਤੈਨੂੰ ਜੂਏ ਚਾਹ ਚੜਿਓ ਟੂਆ ਦੇ ਪੂਰੇ ਕਰ ਉਹ ਤੇਰੇ ਕੋਲ ਰੋਟੀ ਮੰਗੀ ਏ ਤੂੰ ਅੱਗੂ ਬੈਣ ਪਰਨਾਵਣ ਲੱਗ ਪਿਆ ਗੱਲਾਂ ਸੁਣਾਉਂਦਾ ਪਿਆ ਰੋਟੀ ਹੈ ਹੀ ਤੇ ਦੇ ਨਹੀਂ ਤਾਂ ਆਖ ਬਾਬਾ ਮਾਫ ਕਰ ਹੈ ਤੂੰ ਫਕੀਰ ਮਗਰ ਜੀ ਉਹ ਤੂੰ ਗੱਲ ਕੀਤੀ ਏ ਨਾ ਤੇ ਮੂੰਹ ਮੈਂ ਬੰਨਾ ਹਾਂ ਤੇ ਮੋਰ ਬੰਨਦਾ ਨਹੀਂ ਏ ਤੈਨੂੰ ਐਸ ਮੂੰਹ 'ਚ ਬਣਵਾਈਆ ਨਜ਼ਰ ਆਉਂਦਾ ਪਿਆ ਲੈ ਜਾ ਛੋਰੇ ਨੂੰ ਐਵੇਂ ਮੇਰੇ ਹੱਥਾਂ 'ਚ ਹਲਾਲ ਹੁੰਦਾ ਏ ਰਮਜ਼ੀ ਚੱਲ ਡੋਰ ਚੱਲ ਗਿਆ ਮੈਨੂੰ ਲੱਗਦਾ ਜੱਟ ਦੀ ਚਬਾੜੀ ਵੱਲ ਵੇਖ ਕੇ ਨਾ ਪਿਛਲੇ ਮਹੀਨੇ ਦੀ ਰੋਟੀ ਖਾਦੀ ਨਾ ਹਾਲੇ ਤੱਕ ਟੁੱਕਾ ਨਹੀਂ ਕੋਣੀ ਲੱਭਿਆ ਆਏਗਾ ਇਹ ਤੂੰ ਕੋਈ ਸ਼ਾਇਨ ਡੀਣੀ ਹੈਗਾ ਟੋਰ ਮੇਰੀ ਬਹਿਣ ਮੰਗਲ ਦੇ ਕੋ ਤਰੀਕਾ ਦਾ ਉਹ ਚਬਾੜੀਆਂ ਕੋਣੀ ਜਾਂਦੇ ਨੇ ਤੁਹਾਨੂੰ ਰੋਟੀ ਆਂਦੇ ਸੀ ਗਿੱਟਾ ਕਿ ਜਈਆ ਤੂੰ ਵਧਣਾ ਫੁੱਲਣਾ ਕੋਈ ਨਹੀਂ ਤੂੰ ਇੱਥੇ ਦੇ ਇੱਥੇ ਰਹਿ ਜਾਣਾ ਹੈਗਾ ਤੁਸੀਂ ਸਾਨੂੰ ਖਰਾਇਆ ਦੇ ਨਹੀਂ ਦਿੱਤੀ ਤੇ ਸਾਡੀਆਂ ਬਾਦਵਾਵਾਂ ਤੁਹਾਨੂੰ ਲੱਗ ਸਨ ਮੇਰਾ ਬਰਾ ਜਦੋਂ ਕੰਨੀਆਂ ਪਈਆਂ ਨਾ ਤਾਂ ਐਡੇ ਐਡੇ ਗੜੇ ਉਸ ਤੇ ਤੇਰੇ ਸਿਰ ਦੇ ਵਿੱਚ ਠੁੱਕ ਸਨ ਤੇ ਆ ਜਿਹੜਾ ਮੂੰਹ ਚਿੱਬਾ ਹੀ ਉਹ ਡਿੰਗੋਜ ਸਹੀ ਅਦੇ ਯਾਰ ਭਾਵੀ ਨਾਲ ਕੋ 150 ਰੁਪਏ ਬਾਤ ਨਵਾਈ ਤੇ ਦਿੰਦੇ ਨਹੀਂ ਆ ਖਾਣਾ ਮੰਗਤੇ ਤੇ ਵੱਡੇ ਬੜੇ ਬੜੇ ਵਲੀ ਅੱਲਾ ਨਿਕਲ ਜਾਵੇ ਤੂੰ ਸਿਰ ਲੈ ਜਾ ਚਾਰ ਰਮਜੇ ਟੋਰੇ ਤੂੰ ਕੋਈ ਸ਼ਾਇਦ ਡੀਵ ਨਹੀਂ ਆ ਗਈ ਮੈਨੂੰ ਤਾਂ ਲੱਗਦਾ ਹੈ ਆਪ ਮੰਗ ਕੇ ਖਾਂਦਾ ਹਾਂ ਅਗਾ ਟੋਰਾ ਚਲ ਆ ਗਵਾੜੀ ਲੈ ਤੂੰ ਆ ਜਾ ਇਹਨੂੰ ਰੱਖ ਚਾ ਇਹਨੂੰ ਕੀ ਕਰੂੰ ਮੈਂ ਸੁੱਤੀ ਨੂੰ ਕੱਟ ਐ ਫੜ ਹੱਥੇ ਚ ਲੈ ਕਿਸੇ ਵੇਖ ਲੈ ਤਾਂ ਆਪਣੀ ਬੇਇੱਜ਼ਤੀ ਹੋਸੀ ਜੇ ਕੋਈ ਵੇਖ ਸੀ ਤਾਂ ਬੇਇੱਜ਼ਤੀ ਹੋਸੀ ਨਾ ਚਾਰ ਚ ਫੇਰੇ ਤਾਂ ਮੈਨੂੰ ਕੋਈ ਬੰਦਾ ਨਹੀਂ ਦਿਸਦਾ ਪਿਆ ਆਪਾਂ ਉਹਨਾਂ ਨੂੰ ਅਗਲੇ ਪਿੰਡ 'ਚ ਨਿਕਲ ਜਾਣਾ ਚਲ ਘਟੋ ਓਏ ਉਹਨਾਂ ਰੋਟੀਆਂ ਲਾ ਕੇ ਆ ਵੀ ਜਾ ਚਾਰ ਰੋਟੀਆਂ ਤੋਂ ਦਿਹਾੜੀ ਲਾ ਛੱਡੀ ਮੈਂ ਭੁੱਖ ਤੂੰ ਕੁੜਾਵ ਲੈਂਦਾ ਪਿਆ ਹੁਣ ਤੰਦੂਰੀ ਬਲਿਆ ਤਾਂ ਰੋਟੀਆਂ ਲੱਗੇ ਨਾ ਹੁਣ ਆਂਦੀ ਪਈਆਂ ਤੰਦੂਰੀ ਬਲਿਆ ਤਾਂ ਮਿੰਟ ਮਾਰੇਗਾ ਆਂਦੀ ਪਈਆਂ ਦੋ ਰਹਿ ਗਈਆਂ ਉਹਦੇ ਬਾਜੀ ਜਿਹੜੀ ਉਹ ਲੱਗੀ ਜਾਂਦੀ ਹੈ ਤੂੰ ਪਾਣੀ ਹੁੰਦਾ ਕੋਈ ਨਹੀਂ ਖਾਤੇ ਆਈਆਂ साड़ी चोरी हो रोकते पाड़ी बदनामी ना हो जाए तू गुस्सा ही की जानी है शौकी सुनता पे चाचे कुकी दी गल मैं सुनता पिया चाचे कुकी दी गल्लां ओ चाचा तंदूरी ते रोटियां लावां नाल बड़ा चोरियां होंदियां ने जां चोरियां जिम्मे लगदियां ने चलो मियां जे तुसी आ देने ना ते आज तो बाद साडियां चार रोटियां होंदियां ने असीं तवे ते पका लियां करसा हेलो ओ ओ बयान नमाज ते परा घरे लाए दे थाई कांगा कीती खड़ा है हां चबल जाया मेरा तो ना निकाह तोड़ू है असीं बहन भरा नहीं सवानी मरा दा है ओ जे इबर आई ने परा सिर ला जे छोरे अबे कीना आ लकड़ी आपड़ियां बारी खोते नी ਆ ਸਾਡੀ ਤੰਦੂਰੀ ਵਾਲਾ ਨੰਬਰ ਲੱਕੜੀ ਤੇ ਘਰੋਂ ਲਿਆਂਦੇ ਕਰੋ 50 ਇੱਕ ਮੰਨ ਤੇਰੀ ਲੱਕੜ ਬਾਲ ਗਈ ਕਿੰਨੀਆਂ ਇੱਕ ਬਾਲ ਗਈਆਂ ਹੁਸੈਨ ਐਂ ਨਾ ਨਿੱਕੀ ਨਿੱਕੀ ਗੱਲ ਤੂੰ ਯਾਰ ਬਣਾਈਂਦਾ ਪਰ ਓ ਸਨਮੀਆ ਅੱਜ ਤੋਂ ਬਾਅਦ ਨਾ ਇਹਨਾਂ ਦਾ ਕੋਈ ਮਤਲਬ ਲੈਣਾ ਨਾ ਦੇਣਾ ਉਥੇ ਹੀ ਆਪਦੇ ਘਰ ਰਹੇਗਾ ਇਹਨਾਂ ਦੇ ਦੋਂਗੀ ਰੜੀਆਂ ਨਿਕਲੀਆਂ ਰਹਿਆਂ ਨੇ ਅੱਜ ਆ ਗਿਆ ਰੜੀਆਂ ਨਿਕਲੀਆਂ ਤੇ ਮੈਂ ਇਸ਼ਾ ਵੇਖ ਬਣਾਈ ਵਦੀ ਤੂੰ ਜੱਟਾ ਨੰਗਾ ਕਰਦੇ ਆ ਤੰਦੂਰ ਤੇ ਖਲੋਂਦੀ ਤੇ ਮੈਂ ਇਸ਼ਾ ਨੇ ਬੜਾ ਰੰਦ ਵੇਖ ਮੈਂ ਜਾਂਦੇ ਪਾਵੇਂਗਾ ਸਰਦਾ ਹੱਥੇਰੇ ਰੱਖ ਦੇ ਕੇ ਸੱਦ ਹੋ ਗਈ ਏ ਓ ਚੱਲ ਦਫਾ ਕਰ ਦਫਾ ਕਰ ਕੀ ਦਫਾ ਕਰ ਰਣ ਮੂੰਹ ਪੱਟੀ ਖੜੀ ਏ ਬਸ ਕਰ ਮੇਰਾ ਭਰਾਵਾ लेकिन भूत ने पैरां पानी आवन दिता ही नहीं है लेकिन जेड़ा मैं टक लाया ना ਉਹ ਹੱਕ ਤਾਂ ਲਾਇਆ ਕਿ ਫਲਕ ਸ਼ੇਰ ਕਸਮ ਦੇਵੇ ਤੇ ਠੀਕ ਹੈ ਹਾਂ ਨਹੀਂ ਤਸੀਂ ਜਾਪਰ ਚੱਕ ਰਾਣੇ ਚਾਚਾ ਫਲਕ ਸ਼ੇਰ ਸ਼ਰੀਫ ਆਦਮੀ ਹੈਗਾ ਉਹਦੀ ਕਸਮ ਨੇ ਆ ਤੁਸੀਂ ਨਾ ਲਵੋ ਜੇ ਪੂਤਲੇ ਨੇ ਚੋਰੀ ਕੀਤੀ ਹੁੰਦੀ ਨਾ ਤੇ ਫਲਕ ਸ਼ੇਰ ਨੇ ਕਦੀ ਵੀ ਹਾਮੀ ਨਹੀਂ ਸੀ ਭਰਨੀ ਹੈਗੀ ਉਹਦੀ ਤੇ ਫਲਕ ਸ਼ੇਰ ਸੋਨਿਆ ਨਾ ਦੇਵੇ ਅਸੀਂ ਕਿਉਂ ਦੀ ਮਿੰਨਤ ਕਰਦੇ ਪਏ ਆ ਕਿ ਸੋ ਦੇਵੇ ਹਾਂ ਤੁਸੀਂ ਕਸਮ ਲਵੋ ਜਾਂ ਨਾ ਲਵੋ ਮੇਰੇ ਮਾਪੇ ਨੇ ਮੈਨੂੰ ਜ਼ੇਵਰ ਬਣਾ ਕੇ ਦਿੱਤਾ ਮਿੰਨਤ ਲੈ ਨਿਕੁੜ ਗਏ ਠੰਡੀ ਹੋ ਤੈਨੂੰ ਜ਼ੇਵਰ ਵੀ ਮਿਲ ਜਾਏਗਾ एक तो जेडिया रतेड़े ना रतेड़ा मेरा रन ए मैथू घड़ी सी ते मैं इच्छा बनाई जे मैं ले आ दे अरे ती बकरी जब कर खड़ा नहीं एक नहीं कलर नहीं ओ ठंडा हो एक उंदा जेवर खड़ी जा दुआ उंदा गाल पिया खोता गाल पिया खलोता देख देख वे देखी बाजी अरे देवर नु समझा ला इने मेरे ना बदतमीजी कीती ना मैं रोस के चली जाना मौला बख्श कोई हया नु हाथ मार ते चुप करके बैठ हया नहीं हाथ मारी खा और मैं की कीती खड़ा ओ मौला बख्श तू ही कर पता कर भूतने दा पर झूठी ते किदे जांदा
हाँ तो कोई गल नहीं, मैं तो सोर होने चाह लाई ना। हम तो पीछा कर ते मैं इच्छा वेख बनाई चल पर जागा पता कर। तू उठा के उन्हें भेज दिता है, तू उन्हें रोटी ते खा लैन देंदा बेचारे नु। पागल औरत आ, थोड़ी देर बैठ रहा इन कुछ सटिया ना तो घर उजड़ जा आ तरीके ना उठाया। एदी भी तो जुबान बंद होंदी नहीं, हुण तैनू रोटी लिया दे। हाँ जी लिया दियो। और लाइक आ भी जा, मेरी सुनना गल, आज तू बाद आ मौला बाग चोरा दी तंदूरी तो रोटियां नहीं लावन जानियां। ओ उना दी चोरी की होगी, हर बंदे नु दर्दी खले। मैं तो आखनी अल्लाह करे ना दी चोरी लपे ना जी, ओ जे नीयत तू ओ जे मुराद नीयत नु फड़ लगदे ने। मैं रोटी खा के जाना भूतने ले ओनु, मैं ना जे तो चोरी कीती भी है ना, तू चोरी मर जा, मैं तेरी जगह ते कसम फूक जासा। चंगा कसम फूक के ना ता इयो इलाज कर, इना ता टोणा है। मैं रोटी खा के जाना, मैं पानी ले लाया। ए की याद रख सी पे, मेरे तो कोई बंदा बजिया ना यार। हाँ भी मौला बख्शा कितने जाता पे नहीं काम जाता पे। अच्छा गल सुन मेरी, परिंद लग गई टक सौने की, भूतने की जगह से मैं सौने देना वो तू गाल नहीं पैना। और नहीं गाल पाऊंगा मैं, लामे काम जाता पे यार। तेरे यार तो पता लगता है भी तू सिरे है। और सिरे तो मैं आते हाँ, लेकिन हे करके काम जाता पे। चलो पुत्र हमल न गल मिटती है ना तो मिटन दे, बस गल मिटा लेने ठीक है, तुम जाओ जी। हद हो गई। टक ला के आया बैठा नाले, जेड़ा भूतना है ना उस मैनू आख्या मेरी बिरादरी दे विचों किसे कोल सौनिया लै ला, जो तू मुतमिन हो जावी उस तों बाद मेरी जगह ते कसम दे चा। बिलकुल चंगा बल्ला बंदा है, पर बचाई तिज भवन आला है, तू क्यों गंदा हूं मैं तन मग्गे व्याह की बैठी हां, उंदी बिरादरी सारे चोर हैन ते आ तू कसम जैसे ते अपने घर दी रड़ी निकल जासी। अच्छा मैं मुड़ उन्हां नूं हुण की आखां। तू की आखना, तू कुछ ही ना आख, मैं तेरे नाल जानी हां ते उन्हां जाके आनी हां, भैया मेरे साईं को ना सौनिया लवो, तुसी कोई होर बंदा लभ लो। सबना बंदियां च मेरी गल तो कोनी रानी, पर आज जिवें तू आनी उवें कर लैने। गल ते रवे या ना रवे, जो चोर ठाक गोंदा भज के तू जिम्मेवारी चा लेना, सौनिया देवे लग जाना भज आ चलिए। चल आ बीबी आ भला होवी दे फकीर नु को जल्ला दे ना ते। भला तुहानू खैर खुदा दी है, उत्तू तत्ते दुपारन कान दी आंख निकलदी पई है ते तुहानू सुकून कोनी, वदे रे लोकां दी नींदरा खराब कर दे। ओ बीबी कोई अल्लाह दे ना दे सदा कीती है, जवान जहान है ते सदा करदा वना, पर कर पर कर ला कोई। मेरी बहन ए भी ते साडा कारोबार ही है गरीबा बंदियां दा, तुहाडे रंगियां नु लगदा भी नहीं है, आई लो 50 ही ने मेरे ले चिरबे तरह ना वेख पैसे ना पलो ते जाओ। ओ बीबी ए पैसे जिथे पल्लू नाल खोलनी ओथे ही बन ले, असि ए पैसे नहीं लेने फकीरा। ए नहीं लेना तो होर तैनू 500 वाला लौट देवा। तू 1000 भी देवे तो फकीरा नहीं लेना। ओ क्यों नहीं लेना। ओ बीबी असि फकीर हैं, मन दे सच्चे फकीर हैं, असि हलाल कमाई खाने, हराम दी कमाई नहीं खांदे, तेरे मत्थे ते लिखया होया के हराम दी कमाई है। ऊकड़ू मैं मर जावा, वे बाबा की मतलब है तेरा जड़ी तो गल कीती है। मतलब ये है कि तेरा बंदा चोरियां करदा है ते चोरी दी कमाई ओंदी हराम दी कमाई है। हाँ मेरी बहन तो तू आदे साईं दा साथ देनी हैगी है ते ताडे ते बड़ी वड्डी क्रोपी पई सी। हन करीब वेखेंगी कि तुसी एक मुसीबत च फस जाओगे। तैनूं फिर सारीयां गल्लां याद होसन के फकीर सच्चे सानूं आ गया। हाय हाय वे बाबा तू सारा कुछ मेरे मत्थे च वेखी खड़ा। नहीं मैं टीवी च वेखी खड़ोता, और मैं तेनूं बकवास कीती जाना, तेरे मत्थे उत्ते लिखे होया है हराम हराम, बल्कि गौर नाल वेखिए ते हराम दी भी लिखी होया। नहीं मेरी बहन नेकी दे रस्ते ते टोर पे ता दे साईं नु वी आ के चोरियां चकारियां ना कीतियां करे। बाबा मेरे कोल बड़ी वड्डी गुस्ताखी हो गई ते मैं तेरे कोल हाथ जोड़ के माफी मंगनी आ, असी चोर वाकया तू सानू पुच्छी खड़ोता है ते जेड़ा मेरा साईं है ना सारे करतूत ओ करता है ते ओनु मैं सद के लैनी आ, तू आ दा उन मुरीद बना ले ते इन कम्मा तू हटा जा।
ਓਏ ਹੁਣ ਸਾਡੇ ਐਡੇ ਮਾਰੇ ਦੇ ਨਾਗਣ ਕਿ ਅਸੀਂ ਚੋਰਾਂ ਨੂੰ ਮੁਰੀਦ ਬਣਾ ਲਈ ਸਾਂ ਬਾਬਾ ਜੀ ਚੰਗਿਆਂ ਨੂੰ ਤਾਂ ਹਰ ਕੋਈ ਗੱਲ ਨਾਲ ਲਾ ਲੈਂਦਾ ਹੈ ਸਵਾਦ ਤਾਂ ਇਹ ਜੇ ਕੋ ਗੰਦਿਆਂ ਨੂੰ ਵੀ ਗੱਲ ਨਾਲ ਲਾਵੇ ਤਾਂ ਰਮਜ਼ੀ ਉਹ ਜਨੇਕੀ ਤਰ੍ਹਾਂ ਦੇ ਟੁਰੂ ਐ ਤੇ ਆਪਾਂ ਉਹਨਾਂ ਨੂੰ ਟੋਰ ਦਈਏ ਆਪਾਂ ਨੂੰ ਬੜਾ ਸਵਾਬ ਹੋਸੀ ਇਹ ਗੱਲ ਤੇਰੀ ਬੜੀ ਸੋਹਣੀ ਹੈ ਜਾ ਕੁੜੀਏ ਆਦੇ ਬੰਦੇ ਨੂੰ ਸੱਜ ਕੇ ਲਿਆ ਅਸੀਂ ਉਹਨੂੰ ਮੁਰੀਦ ਕਰੀਏ ਔਰ ਤੋਬਾ ਤੈਬ ਕਰੀਏ ਲਿਆ ਉਸ ਖੋਤੇ ਦੇ ਬੱਚੇ ਨੂੰ ਸਾਡੇ ਕੋਲ ਟਾਈਮ ਕੋਈ ਨਹੀਂ ਤੇ ਜਲਦੀ ਜਾ ਤੇ ਜਲਦੀ ਆ ਪਈ ਠੀਕ ਹੈ ਬਾਬਾ ਜੀ ਮੈਂ ਤੁਹਾਡੇ ਬੱਚੇ ਨੂੰ ਸੱਜ ਕੇ ਲੈ ਆਉਣੀ ਆ ਤੇ ਮੇਰਾ ਘਰ ਛੱਡ ਕੇ ਨਹੀਂ ਜਾਣਾ ਨਹੀਂ ਤੂੰ ਬਵਣਾ ਇਹਨੇ ਮੇਰੇ ਅੰਦਿਆਂ ਤਾਂ ਤੂੰ ਬੇਫਿਕਰ ਹੋ ਜਾ ਤੂੰ ਭਾਵੇਂ ਲੰਡੀ ਕੋਤਲ ਵੀ ਚਲੀ ਜਾਵੇਂ ਅਸੀਂ ਤੇਰਾ ਘਰ ਛੱਡ ਕੇ ਨਹੀਂ ਜਾਵਾਂਗੇ ਕਿਉਂਕਿ ਅਸੀਂ ਵਫਾ ਕਰਨ ਵਾਲੇ ਲੋਕ ਆ ਮਿਹਰਬਾਨੀ ਤੁਹਾਡੀ ਹੁਣ ਆਪਾਂ ਅੰਦਰ ਬੈ ਜਾਈਏ ਕਿ ਇੱਥੇ ਬਵੀਏ ਇੱਥੇ ਬਾਹਰ ਛਾਂ ਤੇ ਬੰਨੇ ਚਲੋ ਜੀ ਉਹ ਸੁਣਾ ਪੁੱਤਰ ਕੀ ਸੁਣਾਵਾਂ ਬਾ ਪਰ ਇੰਜ ਹੋ ਗਿਆ ਤੇ ਕੇ ਮੁੱਕੀ ਏ ਮੈਂ ਬੜੀ ਸੋਹਣੀ ਮੁਕਾਈ ਏ ਉਹ ਪਰੇ ਵਾਲਿਆਂ ਨੂੰ ਮੈਂ ਹੱਥ ਪੱਲਾ ਹੀ ਨਹੀਂ ਫਤਾਇਆ ਤੇ ਪੁੱਤਰ ਕਹਿਦਾ ਐ ਵੇਖ ਨਾ ਮੈਂ ਬਚਪਨ ਤੋਂ ਹੀ ਇਹ ਕੰਮ ਕਰਨ ਲੱਗਾ ਚੋਰੀਆਂ ਤੇ ਵੱਡੀਆਂ ਵੱਡੀਆਂ ਚੋਰੀਆਂ ਕੀਤੀਆਂ ਘਰ ਆਪਣੇ ਜਿਹੜੇ ਬੜੇ ਖਲੇ ਨੇ ਇਹ ਕੋਠੇ ਚੋਰੀਆਂ ਕਰਕੇ ਮੈਂ ਬਣਾਏ ਅੱਬਾ ਜੀ ਜਿਹੜਾ ਤੋਂ ਹੱਥ ਪੱਲਾ ਮਾਰਿਆ ਨਾ ਉਹਦਾਂ ਲਾ ਪਾ ਸਿਰੇ ਗੰਦੇ ਜਾਂ ਖੋਲੇ ਬਣਾਏ ਹੁਣ ਜੇ ਰੱਥਾ ਪੱਲਾ ਤੇ ਮੈਂ ਲੱਗ ਗਿਆ ਨਾ ਵੇਖ ਕਿਸੇ ਚੱਕ ਦੇ ਵਿੱਚ ਤੈਨੂੰ ਬਲਾ ਕੋਠੀ ਬਣਾ ਕੇ ਵਿਖਾਈ ਸਾ ਲੋਕ ਆਖਣ ਵੀ ਵਾਕੀ ਇੰਨਾ ਕੁਝ ਬਣਾਇਆ ਤੇ ਤੋਏ ਪਿਓ ਦਾ ਨਾਂ ਕੱਢਣਾ ਹੈ ਮੈਨੂੰ ਪਤਾ ਹੈ ਤੇ ਕੱਢਣਾ ਨਹੀਂ ਖੈਰ ਹੈ ਬੜਾ ਲੱਭਾ ਤੈਨੂੰ ਖੁਸ਼ ਖਬਰੀ ਦੀ ਗੱਲ ਸੁਣਾਵਾਂ ਸੁਣਾ ਜਿਹੜਾ ਫਲਕ ਸ਼ੇਰ ਹੈ ਨਾ ਉਹਨੂੰ ਮੈਂ ਫਸਾ ਆਇਆ ਆਪਣੀ ਜਗ੍ਹਾ ਤੇ ਉਹ ਸਫਾਈ ਪਿਆ ਦਿੰਦਾ ਇਹ ਚੰਗਾ ਕੀਤਾ ਹੈ ਵਾਕੇ ਆ ਜਿਹੜਾ ਦੋਵੇਂ ਪਿਓ ਪੁੱਤਰ ਖੁਸ਼ ਹੁੰਦੇ ਪਹਿਲੇ ਨਾ ਫਲਕ ਸ਼ੇਰ ਨੂੰ ਇਹ ਮੈਂ ਪੰਪ ਕੀਤਾ ਤੇ ਤਾਂ ਉਹ ਐਗਰੀ ਹੋਇਆ ਹੈ ਤੇ ਹੁਣ ਗੱਲ ਸੁਣ ਲੈ ਮੇਰੀ ਕੰਨ ਖੋਲ ਕੇ ਇਹਦੇ ਹਿੱਸਾ ਮੇਰਾ ਹੋਣਾ ਜ਼ਰੂਰੀ ਨੇ ਉਹ ਜੱਗਾ ਸਾਹਿਬ ਉਹ ਅਸੀਂ ਕੋਈ ਮੁਕਰਦੇ ਪਾਏ ਆ ਤੂੰ ਪਰੇਸ਼ਾਨ ਨਾ ਹੋ ਤੇਰਾ ਮੂੰਹ ਬੜਾ ਸੋਹਣੀ ਤਰ੍ਹਾਂ ਡਾਮ ਲਈ ਸਾ ਉਹ ਇੱਕ ਰੋਲਾ ਤਾਂ ਮੁੱਕ ਲਵੇ ਇਹ ਰੋਲਾ ਤਾਂ ਜਾਣਾ ਮੁੱਕ ਤੇ ਮੇਰਾ ਮੂੰਹ ਡਾਮ ਦੇਸੋ ਤੇ ਰਸੋ ਚੰਗੇ ਨਹੀਂ ਤਾਂ ਮੈਂ ਤੁਹਾਡਾ ਇਹੋ ਜਿਹਾ ਮੂੰਹ ਡਮਸਾ ਦਵਾਂ ਪਿਓ ਪੁੱਤਰਾਂ ਦਾ ਹੱਥ ਲਾਤ ਵੇਖ ਸੋ ਉਹ ਜੱਗਿਆ ਆਪਾਂ ਉਹਨੂੰ ਗੱਲ ਕੀਤੀ ਤਾਂ ਹੈ ਚੋਰੀ ਫਲਕ ਸ਼ੇਰ ਨੂੰ ਲੇਕਿਨ ਗਲਤ ਕੀਤਾ ਮੇਰਾ ਦਿਲ ਜਿਹੜਾ ਨਾ ਬੜਾ ਡਰਦਾ ਪਿਆ ਹੈ ਉਹ ਸ਼ਰੀਫ ਬੰਦਾ ਆਪਾਂ ਨੂੰ ਇਹ ਗੱਲ ਕਰਨੀ ਨਹੀਂ ਚਾਹੀਦੀ ਆਈ ਉਹਨੂੰ ਓ ਯਾਰ ਕੋਈ ਨਹੀਂ ਜੇ ਕੀਤੀ ਹੈ ਤੇ ਆਪਾਂ ਨੂੰ ਕੋਈ ਲੱਭਸੀ ਨਾ ਐਵੇਂ ਤਾਂ ਨਹੀਂ ਹੁੰਦਾ ਪਿਆ ਓਏ ਅਨਸਾਰਾ ਤੂੰ ਤਾਂ ਫਲਕ ਸ਼ੇਰ ਦੀ ਪਰੇਸ਼ਾਨੀ ਐਂ ਪਿਆ ਕਰੇਨਾ ਜਿਵੇਂ ਉਹ ਤੇਰਾ ਪਿਓ ਲੱਗਦਾ ਉਹ ਕਸਮ ਉਹ ਚੇਂਦਾ ਪਿਆ ਕੋ ਤੂੰ ਨਹੀਂ ਚੇਂਦਾ ਪਿਆ ਤੈਨੂੰ ਕੀ ਡਰ ਹੈ ਓ ਮੇਰਾ ਪੁੱਤਰ ਨਾਲੇ ਘਬਰਾਓ ਨਹੀਂ ਅਸਾਂ ਤੁਹਾਡੀਆਂ ਜੇਬਾਂ ਭਰ ਦੇਣੀਆਂ ਨਮਾਲ ਨਾਲ ਕਿਉਂਕਿ ਅਸੀਂ ਹੈ ਕਾਰੋਬਾਰੀ ਬੰਦੇ ਸਾਨੂੰ ਘਰ ਨੂੰ ਮੋੜ ਤੁਹਾਡੀ ਲੋੜ ਪੈ ਸਕਦੀ ਕਿਸੇ ਜਗ੍ਹਾ ਤੇ ਹਾਂਜੀ ਲੈ ਚਾਚਾ ਡੋਰਿਆ ਗੱਲ ਤਾਂ ਕੀਤੀ ਨਾ ਹੁਣ ਕੰਮ ਦੀ ਜੇ ਸਾਡੀਆਂ ਜੇਬਾਂ ਭਰ ਸੋ ਤੇ ਤੁਸੀਂ ਵੀ ਖੁਸ਼ ਰਹ ਸੋ ਜੇ ਸਾਨੂੰ ਦੁਖੀ ਕਰ ਸੋ ਸਭ ਤੋਂ ਜ਼ਿਆਦਾ ਤੁਸੀਂ ਦੁਖੀ ਹੋ ਸੋ ਓਹੋ ਓਏ ਅਨਸਰ ਸਾਹਿਬ ਤੇ ਜੱਗਾ ਸਾਹਿਬ ਜਿਤਨੇ ਤੱਕ ਤੁਸੀਂ ਸਾਡੇ ਕਾਂਡ ਤੇ ਹੋ ਨਾ ਅਸੀਂ ਲੁੱਟਣ ਵਾਲੀ ਐ ਮੈਂ ਧੂੜ ਪੱਟੀ ਆਵਣੀ ਓਏ ਅਸੀਂ ਤਾਂ ਡੱਡੂ ਤੇ ਤੁਹਾਡੀ ਕਾਂਡ ਤੇ ਹੀ ਆਏ ਲੇਕਿਨ ਇਹ ਤੁਸੀਂ ਸਾਡੇ ਨਾਲ ਪੂਰਾ ਸਾਥ ਨਿਭਾਈ ਆ ਭਾਈ ਓ ਨਾ ਘਬਰਾਓ ਅਸੀਂ ਤੁਹਾਡਾ ਹੱਕ ਨਹੀਂ ਖੰਦੇ ਜਿਹੜਾ ਤੁਹਾਡਾ ਹਿੱਸਾ ਸੀ ਨਾ ਉਹ ਤੁਹਾਨੂੰ ਮਿਲ ਜਾਸੀ ਤੇ ਮੋੜ ਤੁਸੀਂ ਰਾਜ ਪਖਾਸੋ ਤੁਹਾਡੇ ਦਾ ਸਾਡਾ ਵਾਅਦਾ ਹੈ ਵੇ ਭੂਤਨਾ ਇੱਕ ਵਾਰੀ ਇਸ ਪਰ ਇਹਨੂੰ ਬੰਨ ਚਾ ਤੇ ਘਰੇ ਚੱਲ ਮੇਰੇ ਨਾਲ ਉਹਦੇ ਕੋ ਬਿਜਲੀ ਲੱਗ ਗਈ ਕਿਸੇ ਬਿਜਲੀ ਨਹੀਂ ਲੱਗੀ ਸਾਨੂੰ ਜ਼ਰੂਰੀ ਕੰਮ ਹੈ ਓਕੇ ਆ ਜ਼ਰੂਰੀ ਕੰਮ ਹੈ ਇੱਥੇ ਕਾਰੋਬਾਰ ਦੀ ਗੱਲ ਹੁੰਦੀ ਪਈ ਤੂੰ ਆ ਕੇ ਵਿੱਚ ਲੋਚ ਤਲ ਦਿੱਤਾ ਮੈਂ ਲੋਚ ਕੋਈ ਨਹੀਂ ਤਲੀ ਖੋਤੀ ਆ ਕਾਰੋਬਾਰੀ ਗੱਲ ਮੋੜ ਵੀ ਹੋ ਜਾਸੀ ਆਪਣੇ ਘਰੇ ਬਾਬਾ ਆਇਆ ਬੈਠਾ ਹੈ ਤੇ ਉਸ ਮੇਰੇ ਮੱਥੇ ਤੇ ਲੇਖ ਵੇਖ ਕੇ ਸਾਰੀ ਗੱਲ ਦੱਸ ਛੱਡੀ ਏ ਤੇ ਤੂੰ ਹੁਣ ਘਰੇ ਚੱਲ ਤੈਨੂੰ ਵੀ ਸੱਦਾ ਪਿਆ ਆ ਬਿੱਲੋ ਤੂੰ ਸਾਰੀ ਜ਼ਿੰਦਗੀ ਵਿੱਚ ਚਗਲ ਦੀ ਚਗਲ ਹੀ ਰਹਿਣਾ ਤੇਰੇ ਚ ਅਕਲ ਮੌਤ ਕੋਈ ਨਹੀਂ ਆਉਣਾ ਓਏ ਅੱਜ ਕੱਲ ਦੇ ਬਾਬੇ ਸੱਚੇ ਕੋਈ ਨਹੀਂ ਉਹ ਦਾ ਲਾਵਣ ਤੇ ਤੁੱਲੇ ਵਧਣ ਐਵੇਂ ਤੋ ਤੂੰ ਯਕੀਨ ਕਰਕੇ ਮੇਰੇ ਨਾਲ ਬੈਦੀ ਲੱਗੀ ਆਈ ਭੂਤਨਾ ਮੈਂ ਐਵੇਂ ਯਕੀਨ ਕਰਕੇ ਕੋਈ ਨਹੀਂ ਭੱਜੀ ਆ ਉਸ ਬਾਬੇ ਆਪਣੇ ਘਰ ਦੀ ਇੱਕ ਇੱਕ ਗੱਲ ਮੈਨੂੰ ਉਂਗਲ ਤੇ ਗਿਣਾਈ ਏ ਮੋੜ ਮੈਨੂੰ ਯਕੀਨ ਆਇਆ ਤੇ ਮੈਂ ਤਾਂ ਤੇਰੇ ਲੈ ਆਈ ਆ ਤੇ ਹੁਣ ਉੱਠੀ ਕਟੋਰ ਪੈ ਤੇਰਾ ਕੋਈ ਜ਼ੋਰ ਲੱਗਦਾ ਪਿਆ ਹੈ ਜੀ ਇਹ ਗੱਲ ਹੈ ਨਾ ਮੋੜ ਤਾਂ ਬਾਬਾ ਵਾਕਿਆ ਹੀ ਪਹੁੰਚੇ ਹੋਇਆ ਬਿੱਲੋ ਜਲਦੀ ਜਲਦੀ ਉਸ ਬਾਬੇ ਨੂੰ ਮੇਰੇ ਮੱਥੇ ਲਾ ਜੇ ਮੰਜੇ ਤੂੰ ਉੱਠੀ ਸੀ ਤੇ ਮੱਥੇ ਲੱਗ ਸੀ ਘਟੋਰ ਚੱਲ ਓ ਮੇਰੇ ਪੁੱਤ ਤੁਸੀਂ ਘਰ ਜਾਓ ਪਰੇਸ਼ਾਨ ਨਹੀਂ ਹੋਣਾ ਅਸੀਂ ਇਦੋਂ ਹੋ ਕੇ ਆਉਂਦੇ ਪਏ ਤੇ ਮੋੜ ਮੈਂ ਤੁਹਾਨੂੰ ਟਕਰਨਾ ਤੇ ਜਿਹੜੀ ਗੱਲ ਹੈ ਆਪਾਂ ਬਹਿ ਕੇ ਕਰ ਲਈ ਤਾਂ ਬਸ ਠੀਕ ਹੈ ਮੋੜ ਅੰਸਰ ਚੱਲ ਆਪਾਂ ਚੱਲੀਏ ਬਈ ਹਾਂ ਚੱਲ ਹਵੇ ਛੋੜ ਬਗਲੀ ਆ ਲਿਆ ਕਿੰਨੇ ਕ ਦੇਰ ਨੂੰ ਆਉਸੇ ਸਭ ਸੀ ਦਰਵੇਸ਼ ਤਾਂ ਮਾਈ ਕੋਈ ਠਿਕਾਣਾ ਨਹੀਂ ਹੁੰਦਾ ਜਦੋਂ ਦਿਲ ਕਰੇ ਆ ਜਾਂਦੇ ਜਦੋਂ ਦਿਲ ਕਰਦਾ ਵਗ ਜਾਂਦੇ ਨੇ ਉਹ ਚੋਰ ਏ ਉਹ ਮੱਖਸ਼ਾ ਦਾ ਪੁੱਤਰ ਨਹੀਂ ਹੈ ਚੰਗਾ ਕੰਮ ਹੈ ਤੂੰ ਕਿਹੜਾ ਤੈਨੂੰ ਲੈ ਕੇ ਆ ਇੱਕ ਤਾਂ ਮਾਈ ਮੈਨੂੰ ਤੂੰ ਲੱਗਦਾ ਪਿਆ ਕੋਈ ਬੇਅਦਬ ਕਿਸਮ ਦੀ ਔਰਤ ਹੈ ਉਹ ਮੈਂ ਉਹਦਾ ਮੁਰਸ਼ਦ ਆ ਮੁਰਸ਼ਦ ਉਹਦਾ ਨੌਕਰ ਨਹੀਂ ਹੈ ਜਿਹੜਾ ਉਹਨੂੰ ਸੱਦਣ ਚਲਾ ਜਾਵਾਂ ਹਾਂ ਹਾਏ ਮੁਰ ਤੂੰ ਵੀ ਚੋਰ ਹੈ ਹੁਣ ਗੱਲ ਸੁਣੀ ਕੋਲੋਂ ਤਾਂ ਮਾਈ ਕੋਲੋਂ ਪਹਿਲਾਂ ਬੰਦਾ ਸਿੱਧੀ ਗੱਲ ਕਰ ਲੈਂਦਾ ਓ ਮਾਈ ਸਿੱਧੀ ਗੱਲ ਇਹ ਹੈ ਕਿ ਮੈਂ ਸਿੱਧੇ ਰਾਹ ਤੇ ਤੁਰਨ ਵਾਲਾ ਬੰਦਾ ਹਾਂ ਤੇ ਜਿਹੜਾ ਮੇਰਾ ਮੁਰੀਦ ਹੁੰਦਾ ਉਹ ਹਮੇਸ਼ਾ ਸਿੱਧੇ ਰਾਹ ਤੇ ਤੁਰਦਾ ਹਾਂ ਮਾਈ ਮੇਰਾ ਸਾਈਂ ਤਾਂ ਨੇਕੀਆਂ ਦੇ ਕੰਮ ਕਰਦਾ ਹੈਗਾ ਨੇਕੀਆਂ ਦਾ ਹੀ ਦੱਸਦਾ
हाँ भाई तू सीधे राह लेना ताई गल तेरे मुंह ते ना नूर दे घटावा चढ़िए खाली ओ भाई इंदे मेरा कोई कसूर नहीं ए काले इलम ने मेनू मार दे उठी का कुत्ते आके ते तू काले इलम करण आ गया ओ साबरा तू बैठ जा ओनु करण दे जेड़ा करदा है बाह जा करण दे जेड़ा करदा है ओ भाई मेरे को ज्यादा हिचर ना ओ ना वे मैं जला ले जा जावा ते तेनु दुंबा बना देवा चार बंदे तो गल की तेरे तो बदनामी लगती है बदनामी लगती है मेरी बहन है कसम नहीं देने तो ना देवन तू परेशान ना हो तेरा मुर्शिद तेरी कांड ते बैठो है आधे बंदन वाख जल्दी नाल मेरा साईं दा मरीद हो जावे भूतना हुण इन्ना दे कुछ जड़ियां ना काढ इन्ना नु पर दफा कर मुर्शिद तेरा तेरी कांड ते ओदे कदमा च डेग ते ओदा मुरीद हो हां हां बेगम वेख मैं मुर्शिद दे पैरां च विछदा चलो फल कोई तू निकल जा तेरी मैनू लोड़ ही कोई नहीं आदी उकात विखा दित्ती है ना चंगा टाइम ना सी जवाब दे दित्ता शाबाश बच्चा ओ बुलड़ी ते बुलड़ा चलो थूठी जाओ कम कर जी ओ जे पी रहू ओ जे मुरीद आज पै नहीं हो रहा मुंह चार के आ बुड्ढा खोला कौन है ए जी मेरा सोहरा है मतलब बाबे आ गए बाबे दा रंग चलेगा भला भी बाबा जी साड़ी जान छुड़ाओ ए अजाब गल पै गया चोरी तो मेरा पुत्र कर बैठा है ते साड़ी जड़ा ना जान छुड़ाओ असि बहु फसे पे बैठे चोरी पचावना चाहते जी हाँ हाँ बाबा जी चोरी असा कीती है ते लेकिन पचावनी हुण तेरे सिर ते किस तरीके साड़ी उदू जान छुड़ा सानू सुरखरू कर जा मेरे को ऐसा टॉनिक है बड़िया बड़िया चोरिया बड़िया बड़िया डकैतिया बड़िया बड़िया वारदाता तुसी पचा जाओगे वाह बाबा जी ये तो सी चाहना है तू भी राज खा तो सी राज खाइए शाबाश चलो मेरे नाल आपा उस घर दे विच चलिए जिन्ना दी चोरी तुसा कीती है उत्थे जाके मैं उन्हां नूं तुहाडी जगह ते सफाई दे देंगा तुसी आखना मेरे मुर्शिद आ गए ठीक हो गए बाबा उठिवो भला वे मां तानू उन्हां दे मत्थे लेना जिन्ना दी असी चोरी कीती है तुहाडा काम मैं चोरियां कीती जाना मेरा काम मैं सफाईयां कीती होणे ओ ਸਾਡੇ ਨਾਲ ਵੀ ਕੋਈ ਨੰਬਰ ਸ਼ੰਬਰ ਮਿਲਾਓ ਕਿੱਧਰ ਚੱਲੇ ਜੇ ਮੈਂ ਜਿਹਦੇ ਮਰਜ਼ੀ ਜਾਵਾਂ ਤੇ ਗਡੋਏ ਜੇ ਤੈਨੂੰ ਮੈਂ ਹਜ਼ਾਰ ਵਾਰੀ ਆਖਿਆ ਮੈਨੂੰ ਤੂੰ ਸੋਹਣਾ ਕਰਕੇ ਨਾ ਬੁਲਾਇਆ ਕਰ ਮੈਨੂੰ ਤੇਰੇ ਤੇ ਬੜਾ ਗੁੱਸਾ ਚੜਦਾ ਈ ਗੁੱਸਾ ਕਿਉਂ ਚੜ ਜਾਂਦਾ ਮੈਂ ਤੇਰੀ ਤਾਰੀਫ ਹੀ ਕੀਤੀ ਆ ਮੈਂ ਕਿਹੜਾ ਤੈਨੂੰ ਗਾਲ ਕੱਢ ਦਿੱਤੀ ਆ ਜਿਸ ਤਰ੍ਹਾਂ ਤੂੰ ਜ਼ਬਾਨ ਚਲਾਉਂਦਾ ਹੈ ਨਾ ਮੇਰੇ ਵਾਸਤੇ ਉਹ ਗਾਲ ਹੀ ਈ ਅੱਜ ਤੋਂ ਬਾਅਦ ਤੈਨੂੰ ਮੈਂ ਸੋਹਣਾ ਨਹੀਂ ਕਹਿੰਦਾ ਤੇ ਫਿਰ ਮੇਰੇ ਨਾਲ ਦੋਸਤੀ ਕਰ ਲਾ ਚੱਲ ਲੈ ਗੀਟਕ ਜਈਆ ਤੇਰੇ ਰੰਗ ਨੇ ਮੇਰੀਆਂ ਜੁੱਤੀਆਂ ਸਾਫ਼ ਕਰਦੇ ਨੇ ਰੋਂਦਾ ਹੈ ਦੋਸਤੀ ਨੂੰ ਹਾਏ ਹਾਏ ਕਾਸ਼ਟ ਮੈਂ ਨਾ ਕਦੇ ਟੁਰਿਆ ਤੇ ਤੈਨੂੰ ਪਤਾ ਲੱਗਿਆ ਨਾ ਗੱਟੂ ਕੀ ਚੀਜ਼ ਹੈ ਪਰ ਤੇਰੇ ਮੁਕੱਦਰ ਤੇ ਇਹ ਦੱਸ ਤੂੰ ਜਾਂਦੀ ਕਿਤੇ ਪਈ ਆ ਮੈਂ ਜਾਂਦੀ ਪਈ ਆ ਕੁੱਕੀ ਕੇ ਘਰ ਜਿਹੜੀ ਉਹਨਾਂ ਦੀ ਡਿਕੇਟੀ ਹੋਈ ਹੈ ਨਾ ਮੈਂ ਉਹਦੀ ਸੁੰਦਕ ਲਵਣ ਵਾਸਤੇ ਜਾਵਾਂ ਕਿ ਵੀ ਉਹਨਾਂ ਦੀ ਡਿਕੇਟੀ ਉਹਨਾਂ ਨੂੰ ਲੱਭੀ ਹੈ ਜਾਂ ਕੋਈ ਨਹੀਂ ਲੱਭੀ ਚੱਲ ਆਵੇ ਮੈਂ ਵੀ ਉੱਧਰ ਹੀ ਜਾਣਾ ਚੱਲ ਟੋਰ ਆ ਮੌਲਾ ਬਾਸ਼ਕਾ ਨਾ ਮੈਂ ਤੇਰੀ ਚੋਰੀ ਕੀਤੀ ਅੱਜ ਨਾ ਕੀਤੀ ਕੱਲ हाँ ता क्यामत तक ही मेरे ते बरामद हो जावे ना तेरा सोना जेड़ी मैं 2 किले जमीन ले बैठा वो भी तेरे ना करा दे सा जेड़े घर च बैठो भी तेरे ना करा दे सा हयातियां लाबला सट्टी आई अग्गे फला शेर भज्जा बैठा सोने आ तू ते कोई गल नहीं है बाज गया था और केड़ा बंदे मार गया ना ए मेरा मुर्शिद लाजपाल आया बैठा ए हुण मेरी जगह ते सफाई दे सी हला क्या मुर्शिद साहब सफाई देंदे हो बिल्कुल मैं सफाई देवन वास्ते तैयार हां मगर सानू एदी सफाई नहीं चाहिदी तू चल के ना अपने घर ते सानू एक बारी तलाशी दे तलाशी जे तुसी तलाशी लोगे ते फिर असी कसम नहीं देनी ओ बाबा जी गारे 100 दी बहन दा सामान पी आंदा है ओ मैं तलाशी किवें दे छड्डा ओए बच्चिया जे मुर्शिद कामल नजर मारे ते सामान अगे पीछे भी आवे ठीक है बाबा जी मैं तुसा कार छड्डी ना मैनू आ मेन पर अगा पीछे करण वाली गल ज़हन च रख्या है ओ बच्चिया ओ फिकरा क्यों करदा पे है तू सामान आगे पीछे दी गल करदा पे सामान उंज ही गायब हो जाएगा ओ मेरा पुत्र जदों मुर्शिद आख दित्ता ते तू परेशान ना हो हां
ਹੁਣ ਬੈਠੇ ਕੀ ਹੋ ਪੀਰ ਸਾਹਿਬ ਚਲੋ ਤਲਾਸ਼ੀ ਦਿਵਾਵੋ ਚਲੋ ਆਓ ਮੇਰੇ ਪਿੱਛੇ ਪਿੱਛੇ तलाशी चंगी तरह करे चोरी शाना तू वारे वारे जाकीन कर दे तेरा मथा चुम लवानी साहब मेनू तारीफा की लोड़ कोई नी ਤੁਸੀਂ ਮੇਰੇ ਨਾਲ ਗੱਲ ਕੀਤੀ ਹੈ ਕਿ ਤੂੰ ਸਾਡੀ ਚੋਰੀ ਬਰਾਮਦ ਕਰਵਾ ਅੱਧਾ ਹਿੱਸਾ ਅਸੀਂ ਤੈਨੂੰ ਦੇਵਾਂਗੇ ਮੇਰਾ ਹਿੱਸਾ ਮੈਨੂੰ ਦੇ ਦੇ ਤੇਰਾ ਹਿੱਸਾ ਮੈਂ ਦਿਸਾਂ ਹੈ ਤੂੰ ਮਿਹਨਤ ਕੀਤੀ ਹੈ ਬੇਫਿਕਰ ਹੋ ਜਾ ਹਾਇਓ ਪੀਰਾ ਤੂੰ ਇੰਨਾ ਨਾ ਰਲੇ ਹੋਇਆ ਤੇ ਹੋਰ ਤੇਰੀ ਮਾਂ ਨਾ ਰਲੇ ਹੋਇਆ ਅਸੀਂ ਬਿੱਲੋ ਚਗਲ ਤਾਂ ਸਾਲ ਆਪਣੇ ਕੋਲ ਵੱਜੀ ਹੈ ਨਾ ਮੁਸੱਲੀ ਨੂੰ ਪੀਰ ਬਣਾ ਬੈਠਿਆ ਜੇ ਮੁਸੱਲੀ ਦਾ ਹੱਥ ਵੱਜ ਗਿਆ ਤੇ ਹੁਣ ਸਿਰ ਤੇ ਆਈ ਭੋਗੀਏ ਭੋਗਣੀ ਪੌਸੀ ਭੋਗਣੀ ਪੌਸੀ ਅੱਛਾ ਲਾ ਥਾਣੇ ਪੂਰੇ ਪਿੰਡ ਦੇ ਚੋਰੀਆਂ ਮਨਸਾ ਥਾਣੇ ਜਾ ਕੇ ਤੂੰ ਉੱਠਿਓ ਦਾ हकीम रजा वग जा कमीर मैं इन्होंने रले आप ऐसी मजीद फनी वीडियोस देखने के लिए हमारे चैनल रचनावी टीवी को सब्सक्राइब करें।